हाईलैशां। सत श्री अकाल सारिਆਂ ਨੂੰ। ਅੱਜ ਅਸੀਂ ਇਹ ਵੀਡੀਓ ਪੰਜਾਬੀ 'ਚ ਬਣਾਵਾਂਗੇ ਤੇ ਮੈਂ ਆਈ ਲੁੱਕ ਪੰਜਾਬੀ 'ਚ। ਮੇਰਾ ਬੇਸ ਮੇਕਅਪ ਬਹੁਤ ਵਧੀਆ ਹੋ ਗਿਆ ਐਂਡ ਯੂ ਸਟਰਗਲ ਵਿਦ ਤੁਹਾਡਾ ਆਈ ਲੁੱਕ ਐਂਡ ਤੁਸੀਂ ਜ਼ਿਆਦਾ ਟਾਈਮ ਆਪਣੇ ਆਈ ਲੁੱਕ 'ਤੇ ਨਹੀਂ ਸਪੈਂਡ ਕਰਨਾ ਚਾਹੁੰਦੇ, ਸੋ ਦਿਸ ਇਜ਼ ਵਟ ਆਈ ਰੈਕਮੈਂਡ। ਪਹਿਲੇ ਮੈਂ ਆਪਣੀ ਆਈਲੈਟਸ 'ਤੇ ਕੰਸੀਲਰ ਲਾਇਆ, ਫਿਰ ਉਹਨੂੰ ਬਲੈਂਡ ਕਰਕੇ ਉਹਦੇ ਉੱਤੇ ਪਾਊਡਰ ਲਾ ਕੇ ਇੱਕ ਬੇਸ ਕ੍ਰੀਏਟ ਕਰ ਲਿਆ। ਇੱਕ ਫਲਫੀ ਬਰਸ਼ ਜਿਹਾ ਲੈ ਕੇ ਹੈਗਾ ਬੈਨੀਫਿਟ ਦਾ ਹੂਲਾ, ਓਰੀਜਨਲ ਹੂਲਾ ਕਲਰ ਆਲ ਓਵਰ ਯਰ ਲਿਡ। ਅਸੀਂ ਬਹੁਤ ਮਿਨੀਮਮ ਪ੍ਰੋਡਕਟ ਯੂਜ਼ ਕਰਾਂਗੇ ਤਾਂ ਕਿ 2 ਮਿੰਟਾਂ 'ਚ ਤੁਹਾਡੀ ਆਈ ਲੁੱਕ ਹੋ ਜਾਏ। ਤੇ ਜੇ ਤੁਸੀਂ ਐਵੇਂ ਇਹਨੂੰ ਬਰਸ਼ ਆਫ ਕਰੋਗੇ ਤੇ ਉਹ ਇੱਕ ਵਿੰਗ ਦਾ ਇਲੂਜਨ ਕ੍ਰੀਏਟ ਹੋ ਜਾਂਦਾ। ਫਿਰ ਮੈਂ ਅਰਬਨ ਡਿਕੇ ਦਾ ਮੂਨ ਡਸਟ ਸਪੇਸ ਕਾਊਬॉय ਸ਼ੇਡ ਲੈਣਾ ਤੇ ਤੁਸੀਂ ਇਹਨੂੰ ਮੈਸਅਪ ਨਹੀਂ ਕਰ ਸਕਦੇ, ਤੁਸੀਂ ਜ਼ਿਆਦਾ ਵੀ ਲਗਾ ਸਕਦੇ ਹੋ। ਦਿਸ ਇਜ਼ ਵੈਰੀ ਸਿੰਪਲ। ਇਹ ਆਪਣੀ ਲਿਡ ਤੇ ਕੋਈ ਸ਼ੇਪ ਨਹੀਂ, ਕੋਈ ਕੁਛ ਨਹੀਂ, ਬਸ ਲਾਈ ਜਾਓ ਐਂਡ ਆਈ ਲੁੱਕਸ ਡਨ। ਤੁਸੀਂ ਚਾਹੋ ਤਾਂ ਆਪਣੀ ਆਈਲੈਸ਼ਸ ਕਰਲ ਕਰ ਸਕਦੇ ਹੋ, ਪਰ ਮੇਰੀ ਢੀਠ ਆਈਲੈਸ਼ਾਂ ਕੋਈ ਕਰਲਰ ਇਹਨਾਂ ਨੂੰ ਕਰਲ ਨਹੀਂ ਕਰ ਸਕਦਾ। ਸੋ ਦਿਸ ਇਜ਼ ਇਟ। ਰੂਲ ਜਿਹਾ ਲੈ ਕੇ ਲੈਸ਼ ਕੌਮ ਵਰਗਾ ਹੈ, it curls and separates lashes. Same contour एक this is optional. मैं अपनी आई ਦੇ ਥੱਲੇ ਵੀ ਲਗਾਉਣਾ ਪਸੰਦ ਕਰਦੀ ਹਾਂ। ਆਈ ਸ਼ੈਡੋ ਵੀ ਤੁਸੀਂ ਨਹੀਂ ਕਰਦੇ, that's all up to you, but just slightly on your काजल और खोल पेंसिल। बहुत ही थिन लाइन लगा रही हूँ मैं। मेरा लुक बड़ा मिनिमलिस्टिक ਜਿਹਾ ਹੈਗਾ। ਮੇਰੀ ਪੰਜਾਬੀ ਹੁਣ ਉਹ ਨਹੀਂ ਰਹੀ ਜੋ ਮੈਂ ਦਿੱਲੀ 'ਚ ਬੋਲਦੀ ਹੁੰਦੀ ਸੀ। it's a mix of what my husband speaks now and my mom speaks, so ਅਸੀਂ ਵਿਚੋਲੇ ਜਿਹੇ ਲਟਕ ਰਹੇ ਹਾਂ। ਔਰ ਲੈਸ਼ਸ ਤੇ ਮਸਕਾਰਾ ਆ ਸਾਡਾ ਲੁੱਕ ਕੰਪਲੀਟ ਹੋ ਗਿਆ। ਤੁਸੀਂ ਕਿੱਥੇ ਵੀ ਇਹਨੂੰ ਵੇਅਰ ਕਰ ਸਕਦੇ ਹੋ। ਇਸ ਲੁੱਕ ਨੂੰ ਵੈਸਟਰਨ ਕਲੋਥਸ ਨਾਲ, ਇੰਡੀਅਨ ਆਊਟਫਿਟਸ ਨਾਲ ਸੇਵ ਕਰ ਲਿਓ ਕਿਉਂਕਿ ਲੋੜ ਪੈਣੀ ਹੈ।